वीडियो देख रहे सारे सब्सक्राइबर ते चैनल दे नवे दर्शकों मेरे वालों प्यार भरी सत श्री अकाल। दोस्तों अज के इस वीडियो असी गलबात करन जावांगे लेबर कार्ड कापी का, किवें तुसी स्टेटस जिहड़ा वो तुसी चैक कर सकते हैगे हो। सो जिन्हां जिन्हां वीरां ने लेबर कार्ड जिहड़े अप्लाई किए हुए हैं जां फिर लेबर कापी जिहड़ी असी कह दिंदे आ वह अप्लाई की हुई है, उहदा प्रोसैस जिहड़ा तुहाडा कित्थे तक पहुँचा आ, सो पूरी जानकारी जिहड़ी आ तुहानूं इस वीडियो विच असी वन बाई वन जिहड़ी आ दवांगे। सो वीडियो नूं आखरी तक जरूर वाच करो ते चैनल ते नवें आए हो तां चैनल नूं सबसक्राइब जरूर कर लवो नवीं तों नवीं वीडियो की अपडेट लैण वास्ते। सब तो पहला जी तुहानूं दस दईए कि इस वैबसाइट का लिंक जिहड़ा तुहानूं डिस्क्रिप्शन दे विच मिल जाएगा ते ओ तुसी जिहड़ा लिंक हैगा वो तुसी ओपन कर लेना हैगा। सो जेकर तुहानूं लिंक ओपन नहीं हो रहा तो तुसी सीधा गूगल ते जाना है, गूगल ते जाके बस जी तुसी इत्थे टाइप कर देना हैगा BOC पंजाब, ठीक है, जां फिर तुसी इहदे विच टाइप कर सकदे हैगे ओ लेबर कार्ड स्टेटस चैक, ठीक है जी। लेबर कार्ड स्टेटस पाउण तों बाद तुसी इत्थे देखो कि बहुत सारिया ऑप्शन जिहड़ियां तुहाडे सामने अवेलेबल होणगियां जिहड़ियां कि तुहानूं गूगल सुजैसट दे रहियां होणगियां। लेबर कार्ड स्टेटस पंजाब ते तुसी क्लिक कर देना हैगा, जदों तुसी लेबर कार्ड स्टेटस पंजाब ते चैक क्लिक कर देंदे हैगे तां तुहाडे सामने इत्थे दो वैबसाइटां जिहड़ियां आ BOCW दीआं अवेलेबल होणगियां। बस हुण इहदे विच करना की हैगा कि तुसी जिहड़ी सब तों फस्ट नंबर ते वैबसाइट आ रही हैगी BOCW.pnzab.gov.in, बस तुसी इस दे जाके क्लिक कर देना हैगा। जदों तुसी इस वैबसाइट पर जाके क्लिक कर देंगे हैगे वो तां तुहाडी जिहड़ी वैबसाइट जिहड़ी है थोड़ी जी प्रोसैसिंग जिहड़ी वो हुंदी आ, उहदे नाल ही तुहाडा जिहड़ा वैब पेज है वो तुहाडा ओपन हो जाता हैगा। बस हुण तुसी करना की हैगा देखो कि जिन्हां ने लेबर कार्ड दीआं कापियां जिहड़ियां नवीआं अपलाईआं कीतीआं होईआं ने 2020 दे विच जिहड़ियां अपलाईआं कीतीआं जां फिर जिन्हां ने 2019 दे विच कीतीआं वो भी अपना स्टेटस जिहड़ा वो चैक कर सकदे हैगे ने कि साडी जिहड़ी कापी आ कितें बंद तां नहीं होगी, ठीक है। सो इहदे विच देखो कि जदों तुसी देखोगे कि इहदे विच जिहड़ा पेज आउंदा आ वो थोड़ा प्रॉब्लम आती हैगी आ, किसी किसी फोन दे विच हो सकता कि ये प्रॉब्लम आवे। देखो कि इहदे विच उहने कार्ड जिहड़ा पेज का जिहड़ा हैगा पूरा नज़र नहीं आ रहा हैगा, सिर्फ आ रहा ट्रैक वर्कर रजिस्ट्रेशन स्टेटस। देखो कि इहदे विच तुसी तीन तरह स्टेटस जिहड़ा अपना चैक कर सकदे हैगे हो। एक तो आउंदी है कि तुसी अपना जिहड़ी तुहानूं सुविधा केंद्र विचों जां CSE सेंटर विचों फाइल मिली होएगी, रसीद मिली होएगी तुहानूं, उह रसीद नंबर तुसी इहदे विच पा के भी चैक कर सकदे हैगे हो, जिहनूं असीं कहिंदे आ फाइल नंबर, ठीक है। दूजा तुहाडे कोल हैगा टैंपरेरी नंबर, टैंपरेरी नंबर है जिहड़ा वो कई वारी तुहानूं नहीं भी मिलता हैगा। वैसे हुण 2020 विच जिन्ने भी फार्म अप्लाई कीते आ उन्हां दे विच किसे किसे नूं टैंपरेरी नंबर जिहड़ा वो मिलिया, किसे नूं नहीं मिलिया, ठीक है। सो देखो कि हुण असीं करना की हैगा, तो तीजी ऑप्शन हैगी जी साडे कोल बहुत ही इंपोर्टेंट पॉइंट मोबाइल नंबर। मोबाइल नंबर दे नाल स्टेटस जिहड़ा तुसीं बहुत ही आराम दे नाल चैक कर सकदे हैगे हो। करना की तुसीं सिर्फ अपना मोबाइल नंबर जिहड़ा आ वो इहदे विच टाइप कर देना आ जिहड़ा तुसीं लेबर कार्ड की कापी अप्लाई टाइम जिहड़ा आ दिता सी, बस जिहड़ा आ तुसीं अपना वो भर दो इहदे विच जी। नंबर जिहड़ा भरन तों बाद तुसीं बस की करना हैगा तुसी ट्रैक ते जाके क्लिक कर देना हैगा। सो जो तुसी ट्रैक ते क्लिक कर रहे हो तो जेकर तुहाडा ऑप्शन आता जी नो रिकॉर्ड फाउंड, जेकर तुसी अपना मोबाइल नंबर बिल्कुल सही भरिया, ठीक है, मोबाइल नंबर बिल्कुल सही भरिया पर तुहाडा जिहड़ा स्टेटस है वो आ जांदा हैगा नो रिकॉर्ड फाउंड, उहदा मतलब कि जिहड़ी तुहाडी फाइल है वो तुहाडी अप्लाई नहीं हुई हैगी जां फिर तुहाडी जिहड़ी फीस है वो तुहाडी अप्लाई नहीं हुई हैगी, ठीक है। हुण असीं तुहानूं दस दिंदे हैगे कि जेकर तुसीं मोबाइल नंबर जिहड़ा आ कई वारी की हुंदा कि जेकर तुसीं अपना मोबाइल नंबर गलत भी भर दिंदे हो फिर भी तुहाडा जिहड़ा स्टेटस है वो आएगा नो रिकॉर्ड फाउंड, ठीक। हुण मैं तुहानूं दस दिंदे हैगे कि जदों देखो कि इहदे विच जिहड़ा मैं मोबाइल नंबर भरिया हैगा ਉਹ ਮੈਂ ਇੱਕ ਤੁਹਾਨੂੰ ਮਤਲਬ ਕਿ ਫੋਰਮੈਟ ਦਿੱਤਾ ਹੈਗਾ ਕਿ ਕਿਵੇਂ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ। ਸੋ ਹੁਣ ਮੈਂ ਇਹਦੇ ਵਿੱਚ ਕੀ ਕਰਾਂਗਾ ਕਿ ਆਪਣਾ ਜਿਹੜਾ ਮੋਬਾਈਲ ਨੰਬਰ ਆ ਉਹ ਮੈਂ ਬਿਲਕੁਲ ਸਹੀ ਭਰਾਂਗਾ ਕਿਉਂਕਿ ਮੈਂ ਮੋਬਾਈਲ ਨੰਬਰ ਇਹ ਆਪ ਖੁਦ ਜਿਹੜਾ ਗਲਤ ਭਰਿਆ ਸੀ ਤਾਂ ਜੋ ਕਿ ਤੁਹਾਨੂੰ ਅੰਡਰਸਟੈਂਡਿੰਗ ਹੋ ਸਕੇ ਕਿ ਨੋ ਰਿਕਾਰਡ ਫਾਊਂਡ ਦੀ ਕਈ ਵਾਰੀ ਇਹ ਪ੍ਰੋਬਲਮ ਹੋ ਜਾਂਦੀ ਹੈਗੀ ਆ। ਸੋ ਨੋ ਰਿਕਾਰਡ ਫਾਊਂਡ ਜਿਹਨਾਂ ਦਾ ਆ ਰਿਹਾ ਹੋ ਸਕਦਾ ਕਿ ਉਹਨਾਂ ਦੀ ਫਾਈਲ ਜਿਹੜੀ ਆ ਉਹ ਅਪਲਾਈ ਜਿਹੜੀ ਆ ਉਹ ਨਹੀਂ ਹੋਈ, ਠੀਕ ਹੈ। ਹੁਣ ਅਸੀਂ ਜਿਹੜਾ ਆਪਣਾ ਮੋਬਾਈਲ ਨੰਬਰ ਆ ਜਾਂ ਫਿਰ ਤੁਸੀਂ ਆਪਣਾ ਮੋਬਾਈਲ ਨੰਬਰ ਗਲਤ ਭਰ ਦਿੱਤਾ ਹੈਗਾ, ਹੁਣ ਦੇਖੋ ਕਿ ਅਸੀਂ ਇਹਦੇ ਵਿੱਚ ਆਪਣਾ ਮੋਬਾਈਲ ਨੰਬਰ ਜਿਹੜਾ ਚੇਂਜ ਕੀਤਾ ਹੈਗਾ ਅਤੇ ਮੋਬਾਈਲ ਨੰਬਰ ਅਸੀਂ ਹੁਣ ਇਸ ਟਾਈਮ ਜਿਹੜਾ ਬਿਲਕੁਲ ਜਿਹੜਾ ਆਪਣਾ ਆ ਉਹ ਅਸੀਂ ਸਹੀ ਭਰ ਦਿੱਤਾ ਹੈਗਾ ਅਤੇ ਅਸੀਂ ਟਰੈਕ 'ਤੇ ਕਲਿੱਕ ਕਰ ਦਿੱਤਾ ਹੈਗਾ। ਜਦੋਂ ਅਸੀਂ ਟਰੈਕ 'ਤੇ ਜਾ ਕੇ ਕਲਿੱਕ ਕਰਦੇ ਹਾਂ ਤਾਂ ਤੁਸੀਂ ਇੱਥੇ ਦੇਖੋਗੇ ਕਿ ਤੁਹਾਡਾ ਜਿਹੜਾ ਜਿਸ ਬੰਦੇ ਦੇ ਨਾਮ 'ਤੇ ਤੁਸੀਂ ਆਪਣਾ ਮਤਲਬ ਕਿ ਜੇਕਰ ਤੁਸੀਂ ਆਪਣੀ ਫਾਈਲ ਅਪਲਾਈ ਕੀਤੀ ਹੋਈ ਜਾਂ ਆਪਣੇ ਬੇਟੇ ਦੀ ਜਾਂ ਬੇਟੀ ਦੀ ਜਾਂ ਵਾਈਫ ਦੀ, ਠੀਕ, ਅਪਲਾਈ ਕੀਤੀ ਹੋਈ ਆ। ਸੋ ਇਹਦੇ ਵਿੱਚ ਦੇਖੋ ਕਿ ਵਰਕਰ ਦਾ ਨੇਮ ਜਿਹੜਾ ਆ ਉਹ ਇੱਥੇ ਮੈਂਸ਼ਨ ਹੋ ਰਿਹਾ। ਸਭ ਤੋਂ ਪਹਿਲੇ ਨੰਬਰ 'ਤੇ ਦੇਖੋ ਕਿ ਵਰਕਰ ਨੇਮ, ਜਿਸ ਬੰਦੇ ਦੇ ਨਾਮ 'ਤੇ ਲੇਬਰ ਕਾਰਡ ਦੀ ਕਾਪੀ ਤੁਸੀਂ ਅਪਲਾਈ ਕੀਤੀ ਆ ਉਹਦਾ ਨਾਮ ਜਿਹੜਾ ਆ ਉਹ ਆ ਰਿਹਾ ਫਸਟ ਨੰਬਰ 'ਤੇ,
ठीक है जी, फर्स्ट नंबर पर आ रहा है। उस तो बाद रजिस्ट्रेशन नंबर, जिहड़ा तुहानू एक रजिस्ट्रेशन नंबर का मतलब यही है कि से इहदे विच देखो कि तुसी जिहड़ी अपना फाइल नंबर है जिहड़ी ਉਹ ਤੁਹਾਡੀ ਜਿਹੜੀ ਇੱਕ ਰਸੀਦ ਮਿਲਦੀ ਹੈਗੀ ਆ ਤੁਹਾਨੂੰ, ਉਹਦੇ ਵਿੱਚ ਸਾਰਾ ਕੁਝ ਲਿਖਿਆ ਹੁੰਦਾ, ਫਾਈਲ ਨੰਬਰ ਲਿਖਿਆ ਹੁੰਦਾ, ਰਜਿਸਟ੍ਰੇਸ਼ਨ ਨੰਬਰ ਅਤੇ ਫਾਈਲ ਨੰਬਰ ਜਿਹੜਾ ਹੈਗਾ ਉਹ ਤੁਹਾਡੀ ਸੇਮ ਹੁੰਦੀ ਆ। ਇਹ ਨਹੀਂ ਹੈ ਕਿ ਕਈਆਂ ਦੀਆਂ ਕਾਪੀਆਂ ਦੇ ਰਸੀਦਾਂ ਦੇ ਉੱਤੇ ਲਿਖਿਆ ਹੋਏਗਾ ਫਾਈਲ ਨੰਬਰ, ਕੁਝ ਕਾਪੀਆਂ ਦੇ ਉੱਤੇ ਲਿਖਿਆ ਹੁੰਦਾ ਰਜਿਸਟ੍ਰੇਸ਼ਨ ਨੰਬਰ। CSE ਵਿੱਚ ਜਿਹੜੀਆਂ ਕਾਪੀਆਂ ਬਣੀਆਂ ਨੇ ਉਹਨਾਂ ਦੇ ਉੱਤੇ ਆਉਂਦਾ ਜੀ ਫਾਈਲ ਨੰਬਰ, ਅਤੇ ਕਈ ਵਾਰੀ ਸੁਵਿਧਾ ਕੇਂਦਰ ਵਿੱਚ ਕੀ ਹੁੰਦਾ ਜਿਹੜੀ ਸੁਵਿਧਾ ਕੇਂਦਰ ਵਾਲੇ ਦਿੰਦੇ ਨੇ ਫਾਈਲ, ਉਹਦੇ ਵਿੱਚ ਹੁੰਦਾ ਰਜਿਸਟ੍ਰੇਸ਼ਨ ਨੰਬਰ। ਠੀਕ ਹੈ, ਫਾਈਲ ਨੰਬਰ ਰਜਿਸਟ੍ਰੇਸ਼ਨ ਨੰਬਰ ਦੋਵੇਂ ਸੇਮ ਹੁੰਦੇ ਆ, ਬਸ ਨਾਮ ਡਿਫਰੈਂਟ ਡਿਫਰੈਂਟ ਆ। ਹੁਣ ਅਸੀਂ ਦੇਖਦੇ ਹਾਂ ਕਿ ਫਾਦਰ ਨੇਮ, ਜਿਸ ਬੰਦੇ ਦੇ ਨਾਮ 'ਤੇ ਤੁਸੀਂ ਅਪਲਾਈ ਕੀਤੀ ਹੈ, ਜੇਕਰ ਕੋਈ ਮੇਲ ਹੈਗੀ ਹੈ ਤਾਂ ਉਹਦਾ ਫਾਦਰ ਦਾ ਨੇਮ ਆ ਜਾਏਗਾ, ਜੇਕਰ ਕਿਸੇ ਨੇ ਫੀਮੇਲ ਨੇ ਕੀਤੀ ਹੈ ਉਹਦੇ ਫਾਦਰ ਦਾ ਨੇਮ ਆਏਗਾ ਜਾਂ ਫਿਰ ਉਹਦੇ ਹਸਬੈਂਡ ਦਾ ਨੇਮ ਆਏਗਾ। ਵੈਸੇ ਜਿਹੜੀ ਲਾਭਪਾਤਰੀ ਕਾਪੀ ਆ ਉਹ ਵੈਸੇ 18 ਸਾਲ ਦੀ ਉਮਰ ਤੋਂ ਬਾਅਦ ਹੀ ਜਿਹੜੀ ਆ ਉਹ ਅਪਲਾਈ ਹੁੰਦੀ ਆ। ਠੀਕ ਆ, ਸੋ ਇਹਦੇ ਵਿੱਚ ਦੇਖੋ ਕਿ ਹੁਣ ਅਸੀਂ ਨੈਕਸਟ ਗੱਲ ਕਰ ਲੈਣਾ ਜੀ ਸਟੇਟਸ ਦੀ। ਇੰਪੋਰਟੈਂਟ ਪੁਆਇੰਟ ਜਿਹੜਾ ਸਾਡਾ ਵਿਜ਼ਨ ਹੈਗਾ ਆ, ਮਿਸ਼ਨ ਹੈਗਾ ਆ ਸਾਡੇ ਵੀਡੀਓ ਦਾ, ਉਹ ਹੈਗਾ ਜੀ ਸਟੇਟਸ ਚੈੱਕ ਕਰਨ ਦਾ। ਸੋ ਇਹਦੇ ਵਿੱਚ ਦੇਖੋ ਕਿ ਜਿਨ੍ਹਾਂ ਦਾ ਸਟੇਟਸ ਜਿਹੜਾ ਆ ਪੈਂਡਿੰਗ ਆ ਰਿਹਾ ਹੈਗਾ, ਸੋ ਉਹਨਾਂ ਨੂੰ ਮੈਂ ਹੁਣ ਦੱਸ ਦੇਵਾਂ ਕਿ ਸਟੇਟਸ ਜਿਹੜਾ ਤੁਹਾਡਾ ਪੈਂਡਿੰਗ ਕਿਉਂ ਆ ਰਿਹਾ। ਦੇਖੋ ਕਿ ਤੁਹਾਡੀ ਜਿਹੜੀ ਫਾਈਲ ਹੈਗੀ ਆ ਉਹ ਤੁਹਾਡੀ ਅਪਲਾਈ ਹੋ ਚੁੱਕੀ ਆ, ਪਰ ਤੁਹਾਡਾ ਜਿਹੜਾ ਪ੍ਰੋਸੈਸ ਹੈ ਉਹ ਤੁਹਾਡਾ ਰੁਕਿਆ ਹੋਇਆ, ਮਤਲਬ ਕਿ ਪ੍ਰੋਸੈਸ ਫਾਈਲ ਜਿਹੜੀ ਆ ਤੁਹਾਡੀ 100% ਜਿਹੜੀ ਆ ਉਹ ਕੰਮ ਸਕਸੈਸ ਜਿਹੜੀ ਆ ਤੁਹਾਡਾ ਫਾਰਮ ਜਿਹੜਾ ਨਹੀਂ ਹੋਇਆ, ਜਾਂ ਤਾਂ ਤੁਹਾਡੀ ਵੈਰੀਫਿਕੇਸ਼ਨ ਜਿਹੜੀ ਆ ਉਹ ਨਹੀਂ ਹੋਈ, ਜਾਂ ਤੁਹਾਡੀ ਕੋਈ ਜਿੱਥੇ ਕੋਈ ਪ੍ਰੋਬਲਮ ਹੈਗੀ ਆ, ਜਾਂ ਫਿਰ ਤੁਹਾਡੀ ਫਾਈਲ ਜਿਹੜੀ ਆ ਅਜੇ ਤੱਕ ਕਾਊਂਟਰ 'ਤੇ ਨਹੀਂ ਆਈ ਹੈਗੀ। ਵੈਸੇ ਤਾਂ ਸਾਰਾ ਹੀ ਕੰਮ ਜਿਹੜਾ ਹੈ ਔਨਲਾਈਨ ਜਿਹੜਾ ਕੰਪਿਊਟਰਾਈਜ਼ ਹੀ ਹੁੰਦਾ ਚੈੱਕ, ਪਰ ਫਿਰ ਵੀ ਤੁਹਾਨੂੰ ਦੱਸ ਦਿੱਤਾ ਕਿ ਤੁਹਾਡੀ ਜਿਹੜੀ ਫਾਈਲ ਆ ਉਹ ਅਜੇ ਤੱਕ ਚੈਕਿੰਗ ਜਾਂ ਨਹੀਂ ਹੋਈ, ਜਾਂ ਫਿਰ ਤੁਹਾਡੀ ਜਿਹੜੀ ਆ ਕੋਈ ਫੀਸ ਦੀ ਪ੍ਰੋਬਲਮ ਹੋ ਸਕਦੀ ਹੈਗੀ ਆ, ਜਿਹਦੇ ਕਰਕੇ ਤੁਹਾਡਾ ਸਟੇਟਸ ਜਿਹੜਾ ਪੈਂਡਿੰਗ ਆ ਰਿਹਾ ਹੈਗਾ। ਠੀਕ ਆ, ਹੁਣ ਅਸੀਂ ਦੱਸ ਦਿੰਦੇ ਹੈਗੇ ਤੁਹਾਨੂੰ ਕਿ ਕੁਛ ਲੋਕਾਂ ਦਾ ਜੇਕਰ ਸਟੇਟਸ ਜਿਹੜਾ ਆ ਅਪਰੂਵਡ ਆ ਰਿਹਾ ਹੈਗਾ, ਸੋ ਉਹ ਸਮਝੋ ਕਿ ਤੁਹਾਡੀ ਫਾਈਲ ਜਿਹੜੀ ਆ ਉਹ ਬਣ ਚੁੱਕੀ ਹੈ। ਵੈਸੇ ਹੁਣ ਜਿਹੜਾ COVID-19 ਦੇ ਕਰਕੇ ਪ੍ਰੋਬਲਮ ਚੱਲ ਰਹੀ ਹੈਗੀ, ਜਿਹੜੀ ਇਹ ਵੀਡੀਓ ਅਸੀਂ ਬਣਾ ਰਹੇ ਹੈਗੇ ਹਾਂ 2020 ਦੇ ਵਿੱਚ ਜੁਲਾਈ ਮਹੀਨੇ ਵਿੱਚ ਬਣਾ ਰਹੇ ਹਾਂ, ਦੇਖੋ ਕਿ ਸੁਵਿਧਾ ਕੇਂਦਰ ਦੇ CSE ਸੈਂਟਰਾਂ ਵਿੱਚ BOCW ਦਾ ਕੰਮ ਜਿਹੜਾ ਇਸ ਟਾਈਮ ਰੁਕਿਆ ਹੋਇਆ। ਸੋ ਜੇਕਰ ਤੁਸੀਂ ਇਹ ਵੀਡੀਓ 2020 ਤੋਂ ਬਾਅਦ ਵੇਖ ਰਹੇ ਹੈਗੇ ਹੋ 21-22 ਤਾਂ ਹੋ ਸਕਦਾ ਹੈ ਕਿ ਇੱਦਾਂ ਦੀ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ। ਸੋ ਜਿਨ੍ਹਾਂ ਦਾ ਸਟੇਟਸ ਡਿਕਲਾਈਨ ਆ ਰਿਹਾ, ਮਤਲਬ ਕਿ ਡੀਕਲਾਈਨ ਆ ਰਿਹਾ ਹੈਗਾ, ਉਹਦੇ ਵਿੱਚ ਕੀ ਹੁੰਦਾ ਆ ਕਿ ਤੁਹਾਡੀ ਜਿਹੜੀ ਫਾਈਲ ਆ ਉਹ ਕਿਸੇ ਕੰਮ ਕਰਕੇ ਤੁਹਾਡੀ ਫਾਈਲ ਜਿਹੜੀ ਆ ਜਾਂ ਤਾਂ ਰਿਜੈਕਟ ਹੋ ਗਈ ਆ, ਅਤੇ ਜਾਂ ਤੁਹਾਡੀ ਫਾਈਲ ਜਿਹੜੀ ਆ ਉਹ ਸਕਸੈਸ ਜਿਹੜੀ ਆ ਮਤਲਬ ਕਿ ਸਬਮਿਟ ਨਹੀਂ ਹੋਈ ਹੈਗੀ ਤੁਹਾਡੀ ਫਾਈਲ, ਅਤੇ ਜਿਹਦੇ ਵਿੱਚ ਪੈਂਡਿੰਗ ਆ ਰਿਹਾ ਉਹਨਾਂ ਦੀ ਫਾਈਲ ਜਿਹੜੀ ਆ ਉਹ ਸਬਮਿਟ ਹੋ ਗਈ ਆ ਪਰ ਉਹਨਾਂ ਦੀ ਜੀ ਵੈਰੀਫਿਕੇਸ਼ਨ ਜਿਹੜੀ ਆ ਉਹ ਨਹੀਂ ਹੋਈ ਹੈਗੀ। ਠੀਕ ਹੈ, ਸੋ ਇਹਦੇ ਵਿੱਚ ਡਿਫਰੈਂਟ ਡਿਫਰੈਂਟ ਸਟੇਟਸ ਹੈ ਜਿਹੜੇ ਉਹ ਸ਼ੋ ਹੁੰਦੇ ਨੇ, ਅਤੇ ਜੇਕਰ ਅਪਰੂਵਡ ਸ਼ੋ ਹੁੰਦਾ ਤਾਂ ਸਮਝੋ ਤੁਹਾਡੀ ਫਾਈਲ ਜਿਹੜੀ ਆ ਅਪਰੂਵਡ ਹੋ ਗਈ, ਮਤਲਬ ਕਿ ਬਣ ਗਈ ਆ। ਠੀਕ ਹੈ ਜੀ, ਸੋ ਇਹਦੇ ਵਿੱਚ ਨੈਕਸਟ ਅਸੀਂ ਗੱਲ ਕਰ ਲੈਣੇ ਆ ਜੀ ਸਰਕਲ, ਜਿਸ ਜ਼ਿਲ੍ਹੇ ਤੋਂ ਤੁਸੀਂ ਬਿਲੋਂਗ ਕਰਦੇ ਹੋ ਉਸ ਜ਼ਿਲ੍ਹੇ ਦਾ ਨਾਮ ਜਿਹੜਾ ਆ ਤੁਹਾਡਾ ਆ ਜਾਂਦਾ ਆ, ਫਿਰ ਜਾਂ ਜਿਸ ਜ਼ਿਲ੍ਹੇ ਦੇ ਵਿੱਚ ਰਹਿ ਕੇ ਤੁਸੀਂ ਇਸ ਫਾਈਲ ਨੂੰ ਅਪਲਾਈ ਕੀਤੀ ਹੈ, ਚਾਹੇ ਤੁਸੀਂ ਕਿਸੇ ਆਊਟ ਆਫ ਸਟੇਟ ਤੋਂ ਆਏ ਹੈਗੇ ਹੋ, ਮੰਨ ਲਓ ਦਿੱਲੀ ਬਿਹਾਰ ਤੋਂ ਆਏ ਹੋ ਤੁਸੀਂ, ਅਤੇ ਪੰਜਾਬ ਦੇ 'ਚ ਆ ਕੇ 2-3 ਮਹੀਨੇ ਕੰਮ ਕੀਤਾ ਤੁਸੀਂ, ਠੀਕ ਹੈ, 90 ਦਿਨਾਂ ਦਾ ਡਾਟਾ ਜਿਹੜਾ ਉਹ ਤੁਸੀਂ ਦੇ ਦਿੱਤਾ ਆ ਸਰਕਾਰ ਨੂੰ ਲਾਭਪਾਤਰੀ ਕਾਪੀ ਵਿੱਚ, ਸੋ ਉਹਨਾਂ ਦੀ ਜਿਹੜੀ ਸਟੇਟ ਜਿਸ ਜਗ੍ਹਾ 'ਤੇ ਤੁਸੀਂ ਇਸ ਆਪਣਾ ਫਾਰਮ ਭਰ ਰਹੇ ਹੋ ਉਹ ਸਟੇਟ ਦਾ ਸਰਕਲ ਜਿਹੜਾ ਆ ਉਹ ਤੁਹਾਡਾ ਜਿਹੜਾ ਨਾ ਮੈਂਸ਼ਨ ਜਿਹੜਾ ਉਹ ਉੱਥੇ ਹੁੰਦਾ ਹੈਗਾ ਸਰਕਲ ਦੇ ਵਿੱਚ। ਨੈਕਸਟ ਦੇਖੋ ਕਿ ਸਬ ਡਿਵੀਜ਼ਨ, ਜਿਸ ਡਿਸਟ੍ਰਿਕਟ ਤੋਂ ਤੁਸੀਂ ਬਿਲੋਂਗ ਕਰ ਰਹੇ ਹੈਗੇ ਹੋ ਉਹਦਾ ਜਿਹੜਾ ਸਬ ਡਿਸਟ੍ਰਿਕਟ ਆ ਉਹ ਸਬ ਡਿਵੀਜ਼ਨ ਆ, ਦੇਖੋ ਕਿ ਇਹਦੇ ਵਿੱਚ ਹਰ ਇੱਕ ਜ਼ਿਲ੍ਹੇ ਦੀ ਆਪਣੀ ਆਪਣੀ ਡਿਵੀਜ਼ਨ ਜਿਹੜੀ ਆ ਉਹ ਬਣੀ ਹੁੰਦੀ ਆ। ਸੋ ਇਹਦੇ ਵਿੱਚ ਦੇਖੋ ਕਿ ਡਿਵੀਜ਼ਨ ਦਾ ਨੇਮ L1/LEOZ _1 ਗੁਰਦਾਸਪੁਰ, ਸੋ ਇਹ ਸਬ ਡਿਵੀਜ਼ਨ ਦਾ ਨੰਬਰ ਆ ਜਿਹੜਾ ਉਹ ਤੁਹਾਡਾ ਜਿਹੜਾ ਇੱਥੇ ਆ ਜਾਂਦਾ ਹੈਗਾ। ਸੋ ਇੱਦਾਂ ਤੁਸੀਂ ਆਪਣਾ ਜਿਹੜਾ ਸਟੇਟਸ ਹੈਗਾ ਆ ਉਹ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ, 3 ਤਰੀਕਿਆਂ ਨਾਲ ਜਿਹੜਾ ਸਟੇਟਸ ਆ ਉਹ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਹੈਗਾ ਰਜਿਸਟ੍ਰੇਸ਼ਨ ਨੰਬਰ, ਮੋਬਾਈਲ ਨੰਬਰ, ਜਾਂ ਫਿਰ ਟੈਂਪਰੇਰੀ ਨੰਬਰ। ਟੈਂਪਰੇਰੀ ਨੰਬਰ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਦਿੱਤਾ, ਕਿਸੇ ਕਿਸੇ ਨੂੰ ਮਿਲਦਾ ਕਿਸੇ ਕਿਸੇ ਨੂੰ ਨਹੀਂ ਮਿਲਦਾ ਹੈਗਾ। ਅਤੇ ਉਹ ਤੁਸੀਂ ਹਮੇਸ਼ਾ ਜਿਹੜੀ ਟਰਾਈ ਕਰਨੀ ਹੈਗੀ ਆ, ਮੈਂ ਤੁਹਾਨੂੰ ਦੱਸ ਦੇਵਾਂ ਕਿ ਤੁਸੀਂ ਆਪਣਾ ਜਿਹੜਾ ਮੋਬਾਈਲ ਨੰਬਰ ਹੈ ਉਹ ਤੁਸੀਂ ਐਂਟਰ ਕਰਕੇ ਹੀ ਜਿਹੜੀ ਹੈ ਸਰਚਿੰਗ ਜਿਹੜੀ ਆ ਸਟੇਟਸ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ। ਸੋ ਜਿਹੜਾ ਲਿੰਕ ਹੈਗਾ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਅਵੇਲੇਬਲ ਹੈਗਾ, ਅਤੇ ਜੇਕਰ ਕਿਸੇ ਨੇ ਫਾਈਲ ਨੂੰ ਨਹੀਂ ਭਰਿਆ ਹੋਇਆ ਤਾਂ ਫਾਈਲ ਨੂੰ ਅਪਲਾਈ ਕਿਵੇਂ ਕਰਨਾ, ਉਹਨਾਂ ਦੇ ਵੀਡੀਓ ਜਿਹੜੇ ਆ ਸਾਡੇ 2 ਚੈਨਲ ਹੈਗੇ ਆ, ਸਾਡਾ ਦੂਜਾ ਚੈਨਲ ਆ ਜਿਹੜਾ ਕਿ ਪੂਰਾ ਹੀ ਲੇਬਰ ਕਾਰਡ ਦੀ ਕਾਪੀ 'ਤੇ ਬਣਿਆ ਹੋਇਆ, ਉਹ ਵੀ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਅਤੇ ਸਾਡਾ ਵਟਸਐਪ ਦਾ ਗਰੁੱਪ ਜਿਹੜਾ ਉਹ ਵੀ ਤੁਸੀਂ ਜੁਆਇਨ ਕਰ ਸਕਦੇ ਹੋ।